भेज दिता जाएगा। राजा वड़िंग जी मैं यूपी का पता नहीं यूपी का रस्ता किधर है, पर लोग सभा का रस्ता सामने बैठा इन्होंने लोग सभा आम लोगों के दिलों के अंदर जेकर बहुत बहुत धन्यवाद बहुत बहुत धन्यवाद बैठ बहुत सब तो पहला मंच के उत्ते मौजूद 140 करोड़ लोगों की उम्मीद देश के दे सब तो वध क्रांतिकारी मुख्यमंत्री ते राजनीति नवी दिशा ते नवी दशा देन दा अहद करके तहैया करके राजनीति दे विच अपनी अफसरी नू लत मार के ठोकर मार के आए ने ते अज भ्रिष्टाचारी जिन्हां दा नां लैण ते थर थर कंबदे ने। मैं अरविंद केजरीवाल जी साडे कौमी कन्वीनर उन्हां दा निघा स्वागत करदा जलंधर दी धरती ते एक बार जोरदार ताड़ियां दे नाल स्वागत कीता जाए। साड़ी कैबिनेट दे खजाना मंत्री एडवोकेट हरपाल चीमा जी, मेरे एमएलए साथी नकोदर तो, मेरे जलंधर दे एमएलए साथी करतारपुर तो, एमएलए साथी साड़ी पार्टी दे आगू शाहकोट तो, 9 के 9 हल्कों तो, और सब तो वध अपने खर्चे ते अपने मोटरसाइकलों तेल ते अपनियां कारां च तेल पवा के पंजाब नूं 2022 दे विच एक नवी पार्टी ते चढ़ाउण वाले साडे सारे वलंटियर सामने बैठे तुहाडा बहुत बहुत धन्नवाद। बड़े ताने मेने सुनने पए, वलंटियर दा धन्नवाद ज्यादा करदे आ। तो सारे नूं मेरे वल्लों नमस्कार सत श्री अकाल वाहिगुरु जी का खालसा वाहिगुरु जी की फतेह। वीरो यह जिहड़ी चोण है इहदे नाल कोई सरकार नहीं बदलनी, ना सेंटर सरकार बदलनी है। जे किसे कांग्रेस नूं पा दोगे इहदे नाल राहुल गांधी प्रधानमंत्री भी नहीं बनता, जे बीजेपी नूं पा दोगे उन्हां नूं कोई फर्क नहीं पैंदा, पर जे आम आदमी पार्टी नूं पाओगे उहदे नाल फर्क इह पऊगा। इतिहास दे विच नाम लिखिया जाऊ कि विधानसभा च 92 सी, राजसभा च 10 ने, दिल्ली की विधानसभा च 63 ने, ते लोक सभा दे विच जिहड़ा हिस्सा पाया फिर जलंधर वाले ने पाया, ये इतिहास लिखिया जाऊगा। 2019 दे विच मैं संगरूर तो चुन के गया, लोगों के मसले उठाए 8 साल मैं 14 तो लैके 22 तक, तुसी देखिया होनी वीडियो सारे, मैं लोगों वास्ते बोलता रहा, जिन्हें पैसे मिलते सी उदू बद लैके हल्के च वंडदा रहा, तो हिसाब भी पैसे पैसे का दिता रहा। उस तो बाद तुसी मेरी जिम्मेवारी, अरविंद केजरीवाल जी ने मेरी जिम्मेवारी वड्डी करती, मुख्यमंत्री तौर पर मेरे ते विश्वास किया तो सीट खाली होगी, वह तो चोन होगी पर लोग सभा चो सीट अजे खाली है। एक गल मैं तुहानू दस दिना जलंधर वालिओ, एक बारी झाड़ू वाला बटन दब दिओ एमपी जलंधर तो, आम आदमी पार्टी का बना दो, किमें बोलना मोदी होरां तो, किमें हिसाब लैना, किमें पैसे लियाउणे ने ते किमें पैसे वंडणे ने, सारे पासवर्ड रिंकू नूं मैं आप ही दस दूंगा, यह मेरे कोले ने, इहदी फिक्र ना करिओ तुसीं, इहदी फिक्र ना करिओ तुसीं, क्योंकि एमपी जिहड़ा हुंदा वह सारे हल्के रीप्रजेंट करता है, 9 हल्कों 9 MLA के बराबर हुंदा। सो वीरो कट्ठे होके इस बार आपां दुआबे तो इतिहास लिखिए, यह धरती पीरां फकीरां की धरती है, यह धरती महापुरशां की धरती है, इत्थे NRI सब तो इतों गए हुए हैं, बाहरले मुल्क दोस्त मित्र उन्होंने पूछ लियो कि उन्होंने सिस्टम किमें काम करता है, अपना सिस्टम किमें। हुण NRI का विश्वास 1 साल के
ਪੰਜਾਬ ਸਰਕਾਰ 'ਚ ਬਣਿਆ। ਹੁਣ ਕਹਿੰਦੇ ਨੇ ਜੀ ਸਾਥੋਂ ਹਸਪਤਾਲ ਬਣਵਾ ਲਓ, ਸਾਡੀ ਜ਼ਮੀਨ ਦਿੰਦੇ ਹਾਂ, ਸਾਡੀ ਜ਼ਮੀਨ 'ਚ ਸਕੂਲ ਖੋਲ੍ਹ ਦਿਓ, ਸਟੇਡੀਅਮ ਬਣਾ ਦਿਓ। ਵਿਸ਼ਵਾਸ ਬਣਾਇਆ ਇੱਕ ਸਾਲ 'ਚ। ਕਹਿੰਦੇ ਪਹਿਲਾਂ ਵੀ ਸਾਡਾ ਦਿਲ ਤਾਂ ਕਰਦਾ ਸੀ, ਮੈਨੂੰ ਯਕੀਨ ਨਹੀਂ ਸੀ ਅਸੀਂ ਖਾ ਜਾਣਗੇ, ਉਹ ਬਿਲਕੁਲ ਉਹਨਾਂ ਦਾ ਸਹੀ ਵੀ ਸੀ। ਤੇ ਹੁਣ ਭ੍ਰਿਸ਼ਟਾਚਾਰੀਆਂ ਨੂੰ ਫੜ ਫੜ ਕੇ ਅੰਦਰ ਕਰ ਰਹੇ ਹਾਂ, ਲੋਕਾਂ ਦੇ ਪੈਸੇ ਦਾ ਹਿਸਾਬ। ਚੀਮਾ ਸਾਹਿਬ ਬੈਠੇ ਆ, ਖਜ਼ਾਨਾ ਮੰਤਰੀ ਹੈ, ਆ ਸਾਡੀ ਮੀਟਿੰਗ ਹੁੰਦੀ ਹੈ ਹਰ ਰੋਜ਼, ਪੈਸੇ ਦਾ ਹਿਸਾਬ ਰੱਖਦੇ ਹਾਂ। ਜਿਵੇਂ ਆਪਣੇ ਘਰੇ ਮਾਵਾਂ ਆਪਣੀ ਗੁੱਤ ਨਾਲ ਸੰਦੂਕ ਦੀ ਚਾਬੀ ਬੰਨ ਕੇ ਨਹੀਂ ਰੱਖਦੀਆਂ ਸੀ, ਵੀ ਸਾਰੇ ਹਿਸਾਬ ਕਿਤਾਬ ਘਰ ਦਾ ਕਬੀਲਦਾਰੀ ਦਾ ਮੇਰੇ ਕੋਲ ਹੈ, ਇਹ ਅਸੀਂ ਚਾਬੀ ਰੱਖਦੇ ਹਾਂ, ਕਿਸੇ ਨੂੰ ਕਿਸੇ ਭ੍ਰਿਸ਼ਟਾਚਾਰੀ ਨੂੰ ਜਾਂ ਕਿਸੇ ਲੁਟੇਰੇ ਨੂੰ ਚਾਬੀ ਨਹੀਂ ਅਸੀਂ ਲੈਣ ਦੇਣੀ ਹੁਣ ਖਜ਼ਾਨੇ ਦੀ। ਔਰ ਖਜ਼ਾਨੇ ਨੂੰ ਭਰ ਰਹੇ ਹਾਂ ਤੇ ਲੋਕਾਂ ਨੂੰ ਸਹੂਲਤਾਂ ਦੇ ਰਹੇ ਹਾਂ। ਬਿਜਲੀ 1 ਜੁਲਾਈ ਤੋਂ ਫ੍ਰੀ ਹੈ, 83% ਘਰਾਂ ਨੂੰ ਬਿਜਲੀ ਦੇ ਬਿੱਲ ਜ਼ੀਰੋ ਆਏ ਨੇ। ਝੋਨੇ ਵੇਲੇ ਪਿਛਲੀ ਵਾਰ ਵੀ ਤੇ ਐਤਕੀ ਵਾਰ ਵੀ ਲੋਕਾਂ ਨੂੰ ਮੋਟਰਾਂ ਬੰਦ ਕਰਕੇ ਝੋਨਾ ਲਾਉਣਾ ਪਿਆ, ਪਿਛਲੀ ਵਾਰ ਵੀ ਐਤਕੀ ਵੀ ਖੁੱਲ੍ਹੀ ਬਿਜਲੀ ਖੇਤਾਂ ਨੂੰ। ਇੰਡਸਟਰੀ ਨੂੰ ਕਦੇ ਨਹੀਂ ਕਿਹਾ ਕਿ ਤੁਸੀਂ 2 ਦਿਨ ਕੱਟ ਲਓ, 3 ਦਿਨ ਕੱਟ ਲਓ, ਹਫ਼ਤੇ ਸਾਡੇ ਕੋਲ ਬਿਜਲੀ ਨਹੀਂ। ਵੀਰੋ ਜੇ ਨੀਅਤ ਸਾਫ਼ ਹੋਵੇ ਸਭ ਕੁਛ ਹੁੰਦਾ ਹੈ, ਜੇ ਨੀਅਤ ਸਾਫ਼ ਹੋਵੇ ਤੇ ਬਿਜਲੀ ਬੋਰਡ ਦਾ ਇੱਕ ਪੈਸਾ ਵੀ ਨਹੀਂ ਦੇਣਾ। 20,200 ਕਰੋੜ ਰੁਪਇਆ ਸਬਸਿਡੀ ਦਾ ਅਸੀਂ ਦੇ ਤਾ ਉਹਨਾਂ ਨੂੰ ਪਿਛਲੇ ਸਾਲ ਦਾ। ਜੇ ਲਾਣੇਦਾਰ ਵਧੀਆ ਹੋਵੇ ਘਰ ਚੱਲ ਜਾਂਦਾ ਵਧੀਆ, ਆਪਾਂ ਠੀਕ ਕਰਾਂਗੇ, ਹਜੇ ਹੋਰ ਕਮੀਆਂ ਨੇ, 70 ਸਾਲ ਦਾ ਤਾਣਾ ਉਲਝਿਆ ਹੋਇਆ, ਕਰਾਂਗੇ, ਠੀਕ ਕਰੀ ਜਾਂਦੇ ਹਾਂ ਹਰ ਰੋਜ਼। ਆ ਸਾਨੂੰ ਇੱਕ ਉਹੀ ਬਿੱਲ ਜਿਹਾ ਪੈ ਗਿਆ ਸੀ, ਤੁਸੀਂ ਅੱਜ ਦੇਖਿਆ ਹੋਣਾ, ਉਹ ਇੱਕ ਲਿਆ ਕੇ ਰੱਖ ਲਿਆ ਯੂਪੀ ਤੋਂ ਕੋਈ ਗੈਂਗਸਟਰ, ਉਹ ਇੱਥੇ ਆਪਣੇ ਦੋਸਤ ਸੀ ਕਾਂਗਰਸੀਆਂ ਦਾ, ਇਹਨਾਂ ਦੇ ਤਾਂ ਇਹੋ ਜਿਹੇ ਹੁੰਦੇ ਨੇ ਦੋਸਤ, ਲਿਆ ਕੇ ਰੋਪੜ ਰੱਖ ਲਿਆ ਜੇਲ੍ਹ 'ਚ, ਉਹੀ ਛੋਟਾ ਜਿਹਾ ਕੇਸ ਪਾ ਕੇ ਆਲੀਸ਼ਾਨ ਜੇਲ੍ਹ ਬਣਾਤੀ, ਪੂਰਾ ਸੇਵਾ ਸੂਵਾ 'ਤੇ ਲੱਗ ਗਏ। ਉਹਨੇ 2-3 ਆਪਦੇ ਗੁਰਗੇ ਚੇਲੇ ਵੀ ਛੋਟੇ ਛੋਟੇ ਕੇਸ ਪਵਾ ਕੇ ਜੇਲ੍ਹ 'ਚ ਹੀ ਬੁਲਾ ਲਏ, ਲੁੱਤਾਂ ਘੁੱਟਣ ਨੂੰ। ਖਰਚਾ ਪੰਜਾਬ ਸਰਕਾਰ ਦਾ ਹੋਈ ਜਾਂਦਾ, 48 ਬਰੰਟ ਆਏ, ਭੇਜਿਆ ਨਹੀਂ, ਕਹਿੰਦੇ ਇੱਥੇ ਰੱਖਣਾ, ਜਦਕਿ ਉਹਦਾ ਕੋਈ ਸੰਬੰਧ ਨਹੀਂ ਸੀ ਪੰਜਾਬ ਨਾਲ, ਉਹਦਾ ਕੋਈ ਲਿੰਕ ਲੈਣਾ ਦੇਣਾ ਨਹੀਂ। ਉਹ ਤੋਂ ਬਾਅਦ ਯੂਪੀ ਦੀ ਗੌਰਮੈਂਟ ਸੁਪਰੀਮ ਕੋਰਟ ਚਲੀ ਗਈ, ਉੱਥੇ ਵਕੀਲ ਕੀਤੇ ਪੰਜਾਬ ਸਰਕਾਰ ਨੇ, ਕਾਂਗਰਸ ਦੀ ਸਰਕਾਰ ਨੇ ਵਕੀਲ ਕੀਤੇ ਕਿ ਜੀ ਮਹਿੰਗੇ ਵਕੀਲ, ਕਿ ਆਪਾਂ ਜਾਣ ਨਹੀਂ ਦੇਣਾ ਇਹਨੂੰ ਇੱਥੋਂ, ਵੀ ਉਹਨਾਂ ਦਾ ਮੁਜਰਮ ਹੈ, ਉਹਨਾਂ ਦਾ ਅਪਰਾਧੀ ਹੈ, ਤੁਸੀਂ ਜਾਣ ਦਿਓ, ਆਪਾਂ ਨੇ ਕੀ ਕਰਨਾ। ਉਹਨਾਂ ਵਕੀਲਾਂ ਦਾ ਖਰਚਾ ਆ ਗਿਆ ਮੇਰੇ ਕੋਲ ਫਾਈਲ 55 ਲੱਖ ਰੁਪਇਆ, 55 ਲੱਖ ਰੁਪਇਆ। ਮੈਂ ਕਿਹਾ ਵੀ ਮੈਂ ਕਿੱਥੋਂ ਦੇਵਾਂ, ਮੈਂ ਲੋਕਾਂ ਦੇ ਖਜ਼ਾਨੇ 'ਚ ਦੇਣੇ ਨਹੀਂ, ਇਹਨੇ ਅਸੀਂ ਕੀ ਲੈਣਾ ਸੀ ਇਹਤੋਂ। ਮੈਂ ਫਾਈਲ ਵਾਪਸ ਮੋੜਤੀ ਅਤੇ ਅਸੀਂ ਹੁਣ ਕਾਨੂੰਨੀ ਮਾਹਿਰਾਂ ਤੋਂ ਪੁੱਛ ਰਹੇ ਹਾਂ ਕਿ ਇਹ ਜਿਹੜਾ ਪੈਸਾ, ਚਲੋ ਉਹ ਤਾਂ ਵਕੀਲਾਂ ਦਾ ਪੈਸਾ, ਉਹ ਤਾਂ ਦੇਣਾ ਪੈਣਾ, ਪਰ ਇਹ ਅਸੀਂ ਰਿਕਵਰੀ ਕਿੱਥੋਂ ਕਰੀਏ, ਇਹਦੀ ਖਜ਼ਾਨੇ 'ਚ ਤਾਂ ਦੇਣਾ ਨਹੀਂ ਅਸੀਂ, ਪਰ ਇਹ ਪਵੇ ਕਿੱਥੋਂ, ਅਸੀਂ ਫਿਰ ਉਹ 'ਤੇ ਪਾਉਣ ਦੀ ਕੋਸ਼ਿਸ਼ ਕਰਾਂਗੇ ਹੁਣ ਕਾਨੂੰਨੀ ਰਾਏ ਲੈ ਕੇ। ਜਿਹਨੇ ਇਹ ਹੁਕਮ ਸੁਣਾਏ ਸੀ ਵੀ ਇਹਨੂੰ ਰੱਖੋ ਇੱਥੇ, ਜਿਹੜੇ ਮੰਤਰੀਆਂ ਨੇ ਇਹ ਹੁਕਮ ਸੁਣਾਏ ਸੀ ਨਾ, ਜਦੋਂ ਉਹਨਾਂ ਤੋਂ ਆਪਾਂ ਪੈਸੇ ਲੈਣ ਲੱਗ ਗਏ ਨਾ ਵਾਪਸ, ਫਿਰ ਸਾਡੇ ਵਾਲੇ ਵੀ ਜਿੰਨੇ ਹੈਗੇ ਨੇ ਉਹ ਵੀ ਸਾਈਨ ਕਰਨ ਤੋਂ ਪਹਿਲਾਂ ਥੋੜ੍ਹਾ ਸੋਚਿਆ ਕਰਨਗੇ ਵੀ ਆਪਣੇ 'ਤੇ ਵੀ ਪੈ ਸਕਦਾ ਭਾਈ, ਠੀਕ ਹੈ ਨਾ। ਥੋੜ੍ਹਾ ਉਦਾਹਰਨ ਤਾਂ ਸੈੱਟ ਕਰਨੀ ਪੈਂਦੀ ਹੈ, ਕਾਮ ਮਾਰ ਕੇ ਟੰਗਣੇ ਪੈਂਦੇ ਆ ਤਾਂ ਠੀਕ ਹੁੰਦਾ ਕੰਮ ਇਹ, ਠੀਕ ਹੈ ਨਾ। ਆਪਾਂ ਨੂੰ ਨਹੀਂ ਦੇਣੇ ਚਾਹੀਦੇ ਨਾ ਪੈਸੇ, ਉਹ ਹੱਥ ਖੜੇ ਕਰਕੇ ਦੱਸੋ ਜਿਹੜੇ ਸਹਿਮਤ ਨੇ। ਪੰਜਾਬ ਦੇ ਖਜ਼ਾਨੇ ਨੂੰ ਏਦਾਂ ਹੀ ਸਮਝ ਲਿਆ, ਆਪਦੀਆਂ ਯਾਰੀਆਂ ਦੋਸਤੀਆਂ ਪਕਾਉਣ ਵਾਸਤੇ ਪੈਸੇ ਲਾਈ ਗਏ, ਕਿਉਂ ਦਈਏ ਵੀ ਅਸੀਂ 55 ਲੱਖ ਰੁਪਇਆ। 55 ਲੱਖ ਨਾਲ ਕਿੰਨੇ ਬੇਰੁਜ਼ਗਾਰਾਂ ਨੂੰ ਤਨਖਾਹ ਮਿਲੂਗੀ, 55 ਲੱਖ ਨਾਲ ਕਿੰਨੇ ਕਿਸਾਨਾਂ ਨੂੰ ਮੁਆਵਜ਼ਾ ਮਿਲੂਗਾ, ਇਹਨਾਂ ਨੇ ਏਦਾਂ ਹੀ ਉਡਾਏ ਨੇ। ਸੋ ਇਸ ਕਰਕੇ ਤੁਹਾਨੂੰ ਕਹਿਣ ਆਇਆ, ਇਹਨਾਂ ਤੋਂ ਬਚ ਲਓ। ਇੱਕ ਉਹ ਤਾਂ ਆਉਂਦੇ ਨਹੀਂ, ਭਾਰਤੀ ਜਨਤਾ ਪਾਰਟੀ ਵਾਲੇ ਤਾਂ ਇੱਥੇ ਆਉਂਦੇ ਨਹੀਂ, ਕਾਂਗਰਸ ਵਾਲੇ ਆਉਂਦੇ ਨੇ, ਉਹਨਾਂ ਦਾ ਇੱਕ ਦੂਜੇ ਵੱਲ ਮੂੰਹ ਨਹੀਂ ਹੁੰਦਾ, ਇੱਕ ਇੱਧਰ ਨੂੰ ਦੱਖਣ ਨੂੰ ਜਾਂਦਾ ਹੁੰਦਾ, ਇੱਕ ਉੱਤਰ ਨੂੰ ਜਾਂਦਾ ਹੁੰਦਾ, ਊਂ ਇੱਕ ਬੱਸ 'ਚ ਬਹਿ ਜਾਂਦੇ ਕਦੇ ਕਦੇ ਉਹ। ਤੁਸੀਂ ਦੇਖ ਲਓ, ਇਹ ਵੀ ਖਬਰ ਹੈ ਕੇਜਰੀਵਾਲ ਸਾਹਿਬ, ਪੰਜਾਬ 'ਚ ਇਹ ਖਬਰ ਹੈ ਕਿ ਕਾਂਗਰਸ ਅੱਜ ਇਕੱਠੀ ਦੇਖੀ ਗਈ, ਹੱਦ ਹੈ, ਇਹ ਵੀ ਖਬਰ ਹੈ ਕਿ ਅੱਜ ਸਾਰੇ ਬੈਠੇ ਸੀ, ਇੱਕ ਵੀ ਉੱਠ ਕੇ ਨਹੀਂ ਗਿਆ, ਲੈ ਖਬਰ ਹੈ। ਉਹ ਬੈਠੇ ਤਾਂ ਇਕੱਠੇ ਹੁੰਦੇ ਨੇ, ਅੰਦਰੋਂ ਜੋ ਭਾਂਬੜ ਉਹਨਾਂ ਦੇ ਚੱਲਦੇ ਹੁੰਦੇ ਨੇ ਵੀ ਇਹਨੂੰ ਮਾਂਜਣਾ, ਇਹਨੂੰ ਮਾਂਜਣਾ, ਉਹ ਤਾਂ ਇਹਨਾਂ ਚੱਕਰਾਂ 'ਚ ਹੀ ਪਏ ਹੋਏ ਨੇ। ਸੋ ਲੋਕਾਂ ਨੇ ਇਸੇ ਕਰਕੇ ਉਹਨਾਂ ਨੂੰ ਰੈਸਟ ਦਿੱਤੀ ਹੈ ਵੀ ਤੁਸੀਂ ਲੰਬੀ, ਤੁਸੀਂ ਤਾਂ ਦਿੱਲੀ 'ਚ ਜਮੇ ਹੀ ਰੈਸਟ ਦਿੱਤੀ ਨਾ, ਤੁਸੀਂ ਤਾਂ ਜ਼ੀਰੋ ਤੋਂ ਨਹੀਂ ਬਦਲ ਦਿੰਦੇ, 2015 'ਚ ਵੀ ਜ਼ੀਰੋ,
2020 भी जीरे तो जीरो तो भी नहीं बदल देंगे। सो इत्थे भी रेस्ट देती लोगों ने, सो उन्हां दा उन्हां नाल कोई आपां बथेरा लुट्टिया उन्होंने, आपां कोई उन्हां नाल हुण कोई तरस नहीं करना। झाड़ू का बटन है, सफाइया करता है। पहला तुसी 92 सीटा दे के रिकॉर्ड बनाया और उही सरकार अज नौकरियां 28,042 नौकरियां दे के थोड़े सामने खड़ा जी मैं। सरकारी 34 खड्डा रेते दियां 5.5 रुपये वालियां ट्राली ले जाओ, बंदे ले जाओ, भर लियो। एक कल नू करना उद्घाटन 17-50 एकड़ की खड्ड है धर्मकोट हल्के च, लोगों वास्ते खोलांगे, नौकरियां दे रहे हैं, स्कूल खुल रहे हैं, गरीबों के बच्चे पढ़नगे। दिल्ली के बच्चे इन्होंने करके दिखाया, दिल्ली के सरकारी स्कूलों च एक गरीब का बच्चा, एक रिक्शा का बच्चा, तो एक जज का बच्चा, एक डीसी का बच्चा इको बेंच से बह के पढ़न लाते अरविंद केजरीवाल जी ने। आ होंगी काम करने की इच्छा। दिल्ली के हस्पतालों के पैरासीटामोल तो लैके 50-50 लाख के ऑपरेशन जमा फ्री ने। आही दिक्कत वो जिहड़ा इन्होंने सुनाई सी कहानी, वो चौथी पास राजे नूं दसता किसी ने भी स्कूल ते हस्पताल बनाई जांदे ने तां चढ़ाई हो जांदी है, वह कहिंदा चक्के जेल च कर दो। लो मनीष सोदिया ते सतिंदर जैन जेल चक मारे जी। सो वीरो इन्हां तों कोई उम्मीद ना रखियो, ये 15-15 लाख के जुमले सुणाउंदे आ। ऐतकी आपां ने रिकॉर्ड बनाउणा है। वह मैनू कल करनाटका सी, मैं पत्रकार कहिंदे कितनी सीटें आएंगी, मैं कहा भी बहुत आउणगियां, जिहड़े हिसाब दे लोग आ रहे ने यह कुछ करनगे, मैनू पंजाब वाला माहौल लगी जांदा है। कहते फिर भी कितनी सीटें आएंगी, आप सर्वे में तो आए नहीं रहे। मैंने कहा की कहा? कहते आप टीवी के सर्वे में नहीं आ रहे। मैं कहा आम आदमी पार्टी है सर्वे च नहीं आती, सीधा सरकार च ही आती है। पहला किसी ने दसिया 92 आनगियां, पता ही लगा किसी नूं, लोगों ने आई चकता काम, किसी नूं नहीं दसिया लोगों ने। बड़े बड़े सर्वे फेल, दिल्ली च पता सी किसी नूं कि पहला 67 आनगियां फिर 63 आनगियां, अं चकता कम। सो वीरो आम आदमी पार्टी का यही फायदा है, कोई पता नहीं किहड़े घर चों किन्नियां वोटां निकलण, झंडा कई बार दूजिआं दा हुंदा है, डंडा अपने आलिआं दा हुंदा बस। सो इस करके आ जिहड़ी चोण है इहदे नाल आपां नूं शक्ति बहुत मिलेगी। इहदे नाल सब तो पहला तां उह विरोधियां दे मूँह बंद होणगे, जिहड़े कोई नुक्सी कढ़ी जांदे रहिंदे आ, उहनां नूं इह पता लग जूगा कि आम आदमी पार्टी लोगों द्वारा प्रवानित है, तो लोग वो कामों पसंद कर रहे हैं। असी दुगने तिगने हौसले का काम करा, जलंधर तो जे आक्सीजन का सिलेंडर सानू मिल जाए लोग सभा का। सो वीरो मेहनत वालों असी कोई कमी नहीं छड़दे, मेहनत वालों असी कोई कमी नहीं छड़नी। असी आम लोगों चो आए हुए हैं, वलंटियर बन के काम करने वाले हाँ। ये अहुदे जिहड़े ने लोगों के ने, लोग जो मर्जी कुर्सी पर बिठा लैन, जो मर्जी ठा लैन। सो इस करके सारे वलंटियरों नूं मेरी बेनती है, कोई शिकवे भी रहे होणगे हो जांदे है परिवार च, एक बारी वो शिकवे छड्डो। आपां एक बारी 13 मई नूं एक वड्डा झंडा आम आदमी पार्टी का दुआबे च लहराइए MP वाला, उस तो बाद साढ़े ते छड़ दिओ। जलंधर दी जिन्नियां समस्यावां ने मेरी उंगलां ते गिणियां पईआं ने, जलंधर दे विच कूड़े दे ढेर लगन लग गए जी कई जगह ते ने, जिवें मॉडल टाउन दा जिहड़ा शमशान घाट है उत्थे कूड़े दा ढेर है, जमशेद ढेर है। MCD दे विच आ गए केजरीवाल साहब दिल्ली, हजे महीना नहीं होया मेयर बणिआ नूं, जिहड़े कूड़े दे पहाड़ वड्डे वड्डे जिहड़े उरले पासे अपने पंजाब वाले पासे भी है उहदे नाल भी मत्था ला लिया। 6 महीनों बाद दिल्ली च कोई कूड़े का पहाड़ नहीं रहूगा, एडे एडे पहाड़ सिट ले, थोड़े ढेर की चीज ने जलंधर वाले। हो जलंधर नूं चमका देंगे, स्पोर्ट्स इंडस्ट्री मिलना आए सी, इंडस्ट्री वाले मिलना आए सी, उन्हां दीआं सारीआं मंगां पूरीआं करांगे। आदमपुर वाला हवाई अड्डा जून जुलाई च चल पूगा जी, हलवारे वाला हवाई अड्डा जुलाई चल पूगा जी, जिहड़ी आदमपुर नूं सड़क जांदी है नैशनल हाईवे अथॉरिटी
ਅੱਡੋ ਅਸੀਂ ਆਪ ਹੀ ਬਣਾ ਲੈਂਦੇ ਹਾਂ, ਤੁਸੀਂ ਸਾਨੂੰ ਕਿਹੜਾ ਪਰਮਿਸ਼ਨ ਦਿਓ, ਉਹ ਜਿਹੜੀ ਇੱਥੋਂ ਆਦਮਪੁਰ ਨੂੰ ਸੜਕ ਜਾਂਦੀ ਹੈ ਉਹ ਬਣੂਗੀ ਜੀ। ਮੇਰੇ ਕੋਲ ਐਂ ਪਈਆਂ ਨੇ ਐਂ ਵੀ ਕੀ ਕਿਹੜੇ ਇਲਾਕੇ 'ਚ ਕੀ ਪ੍ਰੋਬਲਮ ਹੈ, ਕਿਉਂਕਿ ਮੈਂ ਜਾਂਦਾ ਜਾਂਦਾ ਦੇਖਦਾ ਰਹਿੰਦਾ, ਮੈਂ ਲੋਕਾਂ ਨੂੰ ਮਿਲਦਾ ਰਹਿੰਦਾ ਵੀ ਕੀ ਦਿੱਕਤ ਹੈ। ਮੰਡੀਆਂ 'ਚੋਂ ਲਿਫਟਿੰਗ ਹੋ ਰਹੀ ਹੈ, ਪਹਿਲੀ ਵਾਰ ਕਿਸਾਨਾਂ ਨੂੰ ਮੁਆਵਜ਼ਾ, ਖੇਤਾਂ 'ਚ ਫਸਲ ਪਈ ਹੈ, ਪੈਸੇ ਖਾਤੇ 'ਚ ਆ ਗਏ, ਪਹਿਲੀ ਵਾਰ ਹੋਇਆ। ਨਹੀਂ ਤਾਂ ਸੁਖਬੀਰ ਹੋਰਾਂ ਨੇ ਜਿਹੜੇ 42-42 ਰੁਪਈਆਂ ਦੇ ਚੈੱਕ ਵੀ ਦਿੰਦੇ ਹੁੰਦੇ ਸੀ, ਉਹ ਇੰਨੇ ਚਿਰ ਬਾਅਦ ਦਿੰਦੇ ਸੀ, ਲੋਕ ਵੀ ਭੁੱਲ ਜਾਂਦੇ ਸੀ ਇਹ ਕਿਹੜੀ ਫਸਲ ਹੈ ਬਈ। ਸੋ ਇਸ ਕਰਕੇ ਉਹਨਾਂ ਤੋਂ ਬਚੋ, ਉਹ ਤਾਂ ਰੋਜ਼ ਕੁਛ ਨਾ ਕੁਛ ਕਹੀ ਜਾਂਦੇ ਹੁੰਦੇ ਨੇ। ਚਲੋ ਸੁਖਬੀਰ ਬਾਦਲ ਦੀ ਚੱਲ ਛੱਡੋ, ਚਲੋ ਵਿਚਾਰਾ ਜਿੰਨੀ ਕੁ ਹੈਗੀ ਉਹਨਾਂ ਕੋ ਬੋਲੀ ਜਾਂਦਾ ਰਹਿੰਦਾ, ਪਰ ਮੈਨੂੰ ਤਾਂ ਇਹੀ ਡਰ ਹੈ ਵੀ ਕਿਤੇ ਰੋੜੇ ਰੂੜੇ ਨਾ ਮਾਰਨ ਲੱਗ ਜੇ ਕਿਸੇ ਦੇ ਹੋਰ, ਤਾਂ ਚਲੋ ਜੋ ਤੁਰਿਆ ਫਿਰਦਾ ਫਿਰਦਾ ਰਹਿਣ ਦਿਓ, ਭਗਤ ਹੈ ਵਿਚਾਰਾ ਤੁਰਿਆ ਫਿਰਦਾ ਰਹਿਣ, ਕੋਈ ਨਹੀਂ ਜਿੰਨੀ ਕੁ ਹੈਗੀ ਰੱਬ ਨੇ ਦਿੱਤੀ ਉੰਨੀ ਕੁ ਵਰਤੀ ਜਾਂਦਾ ਅਕਲ। ਕੁਛ ਨਹੀਂ ਪਤਾ, ਅਸੀਂ ਦਫ਼ਤਰਾਂ ਦਾ ਟਾਈਮ ਬਦਲਿਆ ਹੈ ਨਾ, ਕਹਿੰਦਾ ਲੈ ਇਹਦਾ ਮਤਲਬ ਫਿਰ ਸਾਡੀਆਂ ਬੀਬੀਆਂ ਨੂੰ ਹੁਣ 2:30 ਉੱਠਣਾ ਪਿਆ ਕਰੂ। ਉਹ ਮੈਂ ਕਿਹਾ ਉਹ ਪਹਾੜਾਂ 'ਚ ਪੜ੍ਹ ਕੇ ਆਇਆ, 2:30 ਨਹੀਂ ਹੁੰਦੇ, 2:30 ਹੁੰਦੇ ਆ, ਉਹ ਪਤਾ ਹੀ ਨਹੀਂ ਉਹਨਾਂ ਨੂੰ 2:30 ਹੁੰਦੇ ਨੇ, 2:30 ਹੁੰਦੇ ਨੇ ਉਸ, ਜੋ ਉਹਨਾਂ ਨੂੰ ਉਹ ਆਪ ਤਾਂ 12:00 ਉੱਠਦਾ, ਉਹਨੂੰ ਕੀ ਪਤਾ ਵੀ 7:30 ਵੀ ਦਫ਼ਤਰ ਲੱਗ ਸਕਦੇ ਨੇ। ਸੁਖਬੀਰ ਬਾਦਲ 12:30 ਉੱਠਦਾ ਜੀ, ਉੱਠ ਕੇ ਨਹਾਉਣ ਧੋਣ ਤਾਂ ਜਦੋਂ ਕਰਨਗੇ 2:00 ਨੂੰ, ਜਦੋਂ ਪੰਜਾਬ ਸੌਂਦਾ ਉਦੋਂ ਉਹ ਉੱਠਦੇ ਨੇ, ਜਦੋਂ ਪੰਜਾਬ ਉੱਠਦਾ ਉਦੋਂ ਸੌਂਦੇ ਨੇ ਉਹ, ਉਹਨਾਂ ਤੋਂ ਕੀ ਉਮੀਦ ਕਰਾਂਗੇ ਆਪਾਂ। ਸੋ ਇੱਧਰ ਉੱਧਰ ਕੋਈ ਵੋਟ ਨਾ ਖਰਾਬ ਕਰਿਓ। ਇੱਕ ਵਾਰੀ ਅੱਜ ਅਰਵਿੰਦ ਕੇਜਰੀਵਾਲ ਜੀ ਸਪੈਸ਼ਲੀ ਮੈਨੂੰ ਕਹਿੰਦੇ ਵੀ ਜਲੰਧਰ ਜਾਣਾ ਔਰ ਜਲੰਧਰ ਦੇ ਵਿੱਚ ਰੈਲੀ ਕਰਨੀ ਹੈ, ਕਾਫੀ ਦੇਰ ਹੋ ਗਈ ਕਿ ਸਰਕਾਰ ਬਣਨ ਤੋਂ ਬਾਅਦ ਇਸ ਇਲਾਕੇ 'ਚ ਆਏ ਨਹੀਂ, ਅਤੇ ਮੈਂ ਕਿਹਾ ਜੀ ਆਓ, ਲੋਕ ਤਾਂ ਤੁਹਾਡੀ ਉਡੀਕ ਕਰਦੇ ਨੇ ਅੱਖਾਂ ਵਿਛਾ ਕੇ। ਦੋ ਨਾਅਰੇ ਲਾਵਾਂਗੇ, ਦੋਨੇ ਹੱਥ ਉੱਪਰ ਚੱਕ ਕੇ, ਇੱਥੇ ਆਪਣਾ ਕਾਂਗਰਸ ਵਾਲੇ ਅਤੇ ਬੀਜੇਪੀ ਵਾਲੇ ਵੀ ਆਏ ਹੋਣਗੇ, ਆਉਂਦੇ ਨੇ ਉਹ, ਕਿਉਂਕਿ ਉਹਨਾਂ ਨੇ ਆਪਣੇ ਆਕਾਂ ਨੂੰ ਦੱਸਣਾ ਹੁੰਦਾ ਨਾ ਵੀ ਕਿੰਨਾ ਇਕੱਠ ਸੀ, ਫਿਰ ਉਹ ਪੁੱਛਣਗੇ ਕਿੰਨਾ ਇਕੱਠ ਸੀ, ਇਕੱਠ ਤਾਂ ਬਹੁਤ ਸੀ, ਤੂੰ ਛੱਡ, ਉਹ ਪੁੱਛਣਗੇ ਨਾਅਰੇ ਕਿੰਨੀ ਕੁ ਜ਼ੋਰ ਦੀ ਲੱਗ ਰਹੇ ਸੀ। ਬਸ ਉਹਨਾਂ ਨੂੰ ਇੰਨੀ ਜ਼ੋਰ ਦੀ ਨਾਅਰੇ ਲਾ ਦਿਓ ਕਿ ਉਹਨਾਂ ਨੂੰ ਇਹ ਕਹਿਣਾ ਪਵੇ ਜੀ ਮੈਂ ਸਾਥੋਂ, ਕਿਉਂ ਪੁੱਛਦੇ ਤੁਹਾਡੇ ਘਰੇ ਵੀ ਤਾਂ ਸੁਣਦੇ ਹੋਣਗੇ, ਸਾਰੇ ਜਲੰਧਰ ਤਾਂ ਸੁਣੇ ਨੇ, ਫਿਰ ਸ਼ੀਸ਼ੇ ਹਿਲਾ ਦਿਓ ਉਹਨਾਂ ਦੀਆਂ ਘਰਾਂ ਦੀਆਂ ਜਿਹੜੀਆਂ ਤਾਖੀਆਂ ਨੇ, ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ, ਥੋੜ੍ਹਾ ਜਿਹਾ ਹੋਰ ਕਰ ਦਿਓ, ਸ਼ਾਹਕੋਟ ਤੱਕ ਵੀ ਪਹੁੰਚੇ ਗੱਲ, ਇਨਕਲਾਬ, ਭਾਰਤ ਮਾਤਾ ਕੀ, ਵੰਦੇ ਬੋਰੇ ਸੋਨਿਹਾਲ। ਹੁਣ ਮੈਂ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਉਸ ਸ਼ਖਸੀਅਤ ਨੂੰ ਬੁਲਾਉਣ ਲੱਗਿਆ ਜਿਹੜਾ ਜਦੋਂ ਬੋਲਦਾ ਤਾਂ ਰਾਜਨੀਤਿਕ ਗਲਿਆਰਾਂ ਦੇ ਵਿੱਚ ਕੰਧਾਂ ਹਿੱਲ ਜਾਂਦੀਆਂ ਨੇ, ਨੀਹਾਂ ਹਿਲਾ ਦਿੰਦੇ ਆ ਉਹ ਬੰਦੇ ਜਦੋਂ ਸੱਚ ਬੋਲਦੇ ਨੇ।